ਸਾਰੇ ਮਸੀਹ ਭੈਣ ਭਰਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਪਿਛਲੇ 2-3 ਦਿਨਾਂ ਤੋਂ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋ ਰਹੀ ਆ ਖਾਂਬਰਾ ਚਰਚ ਤੋਂ, ਜਿਹਦੇ ਵਿੱਚ ਪਾਸਟਰ ਅੰਕਨ ਰੁੱਲਾ ਜੀ ਕੁਛ ਡਾਇਰੈਕਸ਼ਨ ਦੇ ਰਹੇ ਆ ਕਿ ਕਿਵੇਂ ਕਿਸੇ ਨੇ ਡਿੱਗਣਾ ਹੈ ਅਤੇ ਕਿਵੇਂ ਉਹਦੇ ਉੱਤੇ ਮੂਵੀ ਕੈਮਰਾ ਵਗੈਰਾ ਜਿਹੜਾ ਆ ਉਹ ਰਹਿਣਾ ਚਾਹੀਦਾ ਆ। ਔਰ ਉਹ ਸਾਰੀ ਵੀਡੀਓ ਦੇ ਵਿੱਚੋਂ ਥੋੜ੍ਹਾ ਜਿਹਾ ਇੱਕ ਕਲਿੱਪ ਚੁੱਕ ਕੇ ਕਿਸੇ ਨੇ ਉਸ ਚੀਜ਼ ਨੂੰ ਇੱਕ ਬਹੁਤ ਵੱਡਾ ਇਸ਼ੂ ਬਣਾ ਕੇ ਪਬਲਿਕ ਦੇ ਅੱਗੇ ਪੇਸ਼ ਕੀਤਾ ਹੈ। ਮੈਂ ਕੋਈ ਖਾਂਬਰਾ ਚਰਚ ਦੇ ਪ੍ਰਵਕਤਾ ਦੇ ਤੌਰ 'ਤੇ ਤੁਹਾਡੇ ਰੂਬਰੂ ਨਹੀਂ ਹੋਇਆ ਔਰ ਨਾ ਮੈਂ ਕੋਈ ਇਹੋ ਜਿਹੇ ਸਿਸਟਮ ਨੂੰ ਲੈ ਕੇ ਕਿ ਤੁਹਾਨੂੰ ਇੱਦਾਂ ਲੱਗੇ ਕਿ ਮੈਂ ਉਹਨਾਂ ਦੇ ਪੱਖ ਵਿੱਚ ਗੱਲ ਕਰ ਰਿਹਾ, ਬਲਕਿ ਮੈਂ ਜਿਹੜੀ ਗੱਲ ਸਹੀ ਹੁੰਦੀ ਹੈ ਉਹਨੂੰ ਸਹੀ ਕਹਿੰਦਾ ਹੈ ਔਰ ਜਿਹੜੀ ਗਲਤ ਹੁੰਦੀ ਹੈ ਉਹਨੂੰ ਗਲਤ ਕਹਿਣ ਦੀ ਹਿੰਮਤ ਰੱਖਦਾ ਹੈ। ਸੋ ਜਿੱਥੇ ਕਦੇ ਵੀ ਕਿਸੇ ਦੇ ਵਿੱਚ ਕੁਛ ਗਲਤ ਲੱਗਦਾ ਮੈਂ ਉਹ ਵੀ ਛਾਤੀ ਠੋਕ ਕੇ ਕਹਿ ਦਿੰਦਾ ਹਾਂ ਔਰ ਜਿੱਥੇ ਜਿਹੜੀ ਗੱਲ ਸਹੀ ਹੁੰਦੀ ਅਤੇ ਉਹਨੂੰ ਕੋਈ ਗਲਤ ਕਹਿਣ ਦੀ ਕੋਸ਼ਿਸ਼ ਕਰੇ ਅਤੇ ਉੱਥੇ ਵੀ ਮੈਂ ਕੋਈ ਗੁਰੇਜ਼ ਨਹੀਂ ਕਰਦਾ। ਸੋ ਪਿਛਲੇ ਸਾਲ ਵੀ ਉਹਨਾਂ ਨੇ ਇੱਕ ਪ੍ਰੋਗਰਾਮ ਕੀਤਾ ਸੀ, ਸਾਲ ਦੇ ਐਂਡ ਦੇ ਵਿੱਚ ਉਹ ਇਹ ਪ੍ਰੋਗਰਾਮ ਇੱਕ ਕਰਦੇ ਹੁੰਦੇ ਆ ਔਰ ਉਸ ਪ੍ਰੋਗਰਾਮ ਦੀ ਰਿਹਰਸਲ ਜਦੋਂ ਹੋ ਰਹੀ ਸੀ ਉਦੋਂ ਮੈਂ ਵੀ ਉਸ ਜਗ੍ਹਾ ਦੇ ਉੱਤੇ ਹਾਜ਼ਰ ਸੀਗਾ ਕਿਉਂਕਿ ਮੈਂ ਉਹ ਜਿਹੜਾ ਉਹਨਾਂ ਨੇ ਚਰਚ ਹਾਲ ਬਣਾਇਆ ਉਹਨੂੰ ਵੇਖਣ ਵਾਸਤੇ ਉਸ ਟਾਈਮ ਗਿਆ ਹੋਇਆ ਸੀ ਔਰ ਉਸੇ ਦਿਨ ਹੀ ਉਹ ਜਿਹੜੀ ਰਿਹਰਸਲ ਵੀ ਚੱਲ ਰਹੀ ਸੀ। ਔਰ ਸੇਮ ਰਿਹਰਸਲ ਜਿਹੜੀ ਆ ਉਹਨਾਂ ਨੇ ਇਸ ਸਾਲ ਜਿਹੜਾ ਦਸੰਬਰ ਐਂਡ ਦੇ ਵਿੱਚ ਪ੍ਰੋਗਰਾਮ ਕਰਨਾ ਸੀ ਉਹਦੀ ਰਿਹਰਸਲ ਹੋ ਰਹੀ ਸੀਗੀ। ਸਟੇਜ ਪ੍ਰੋਗਰਾਮ ਕਰਦੇ ਆ, ਸਵਰਗ ਅਤੇ ਨਰਕ ਨੂੰ ਫਰਮਾਇਆ ਜਾਂਦਾ ਹੈ ਵੀ ਅਗਰ ਕੋਈ ਧਰਮ ਦੇ ਕੰਮ ਕਰਦਾ ਹੈ ਤਾਂ ਕਿਵੇਂ ਉਹਨੂੰ ਪਰਮੇਸ਼ੁਰ ਸਵਰਗ ਦੇ ਵਿੱਚ ਸਥਾਨ ਦੇਵੇਗਾ ਔਰ ਅਗਰ ਕੋਈ ਗਲਤ ਕੰਮ ਕਰਦਾ ਪਾਪ ਦੇ ਕੰਮ ਕਰਦਾ ਹੈ ਤਾਂ ਉਹਨੂੰ ਕਿਵੇਂ ਪਰਮੇਸ਼ੁਰ ਨਰਕ ਦੇ ਵਿੱਚ ਭੇਜੇਗਾ। ਉਸ ਪ੍ਰੋਗਰਾਮ ਦੀ ਉਹ ਰਿਹਰਸਲ ਹੋ ਰਹੀ ਸੀਗੀ ਔਰ ਉਹਨੂੰ ਗਲਤ ਦਿਸ਼ਾ ਦੇ ਕੇ ਅਤੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ ਔਰ ਇਹ ਪੇਸ਼ ਕਰਨ ਵਾਲੇ ਕੋਈ ਗੈਰ ਲੋਕ ਨਹੀਂ ਹੈ ਬਲਕਿ ਸਾਡੇ ਮਸੀਹੀ ਸਮਾਜ ਦੇ ਹੀ ਕੁਛ ਉਹ ਲੋਕ ਆ ਜਿਹੜੇ ਜਲਨ ਦੇ ਨਾਲ ਭਰੇ ਹੋਏ ਆ। ਸੋ ਮੈਂ ਇਹ ਕਹਿਣਾ ਚਾਹਾਂਗਾ ਕਿ ਇਹੋ ਜਿਹੀਆਂ ਹਰਕਤਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ ਕਿਉਂਕਿ ਸਿਆਣੇ ਕਹਿੰਦੇ ਹੁੰਦੇ ਝੱਗਾ ਚੁੱਕੀਏ ਅਤੇ ਆਪਣੇ ਢਿੱਡ ਨੰਗਾ ਹੁੰਦਾ। ਇਸ ਲਈ ਜਿਹੜੀ ਗੱਲ ਗਲਤ ਹੋਵੇ ਉਹਨੂੰ ਗਲਤ ਕਹੋ। ਅਗਰ ਕੋਈ ਖਾਂਬਰਾ ਚਰਚ ਤੁਹਾਨੂੰ ਗਲਤੀ ਲੱਗਦੀ ਹੈ ਤੁਹਾਡਾ ਹੱਕ ਬਣਦਾ ਕਿ ਤੁਸੀਂ ਉਹਨੂੰ ਗਲਤ ਕਹੋ, ਪਰ ਇੱਕ ਜਿਹੜੀ ਚੀਜ਼ ਦਾ ਉਸ ਚੀਜ਼ ਨਾਲ ਸੰਬੰਧ ਹੀ ਨਹੀਂ ਹੈ ਉਹਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਔਰ ਉਹਦੇ ਵਿੱਚ ਇੱਕ ਕਲਿੱਪ ਚੁੱਕ ਕੇ ਵਾਇਰਲ ਕਰਨਾ ਇਹ ਸਰਾਸਰ ਜਿਹੜੀ ਉਹ ਗਲਤ ਗੱਲ ਹੈ। ਸੋ ਇਸੇ ਤਰ੍ਹਾਂ ਪਹਿਲਾਂ ਵੀ ਇੱਕ ਵਾਰ ਸਿਸਟਰ ਗੁਰਸ਼ਰਨ ਦੇ ਇੱਕ ਵੀਡੀਓ ਨੂੰ ਕਲਿੱਪ ਨੂੰ ਵੀ ਕਿਸੇ ਨੇ ਵਾਇਰਲ ਕੀਤਾ ਸੀ ਏਲੀਅਨ ਨੂੰ ਲੈ ਕੇ ਔਰ ਕਿਸੇ ਨੇ ਉਸ ਗੱਲ ਦੀ ਗੰਭੀਰਤਾ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਉਸ ਵਕਤ ਵੀ ਮੈਂ ਇੱਕ ਵੀਡੀਓ ਬਣਾ ਕੇ ਔਰ ਉਹਦੀ ਪੂਰੀ ਮੈਂ ਸਫਾਈ ਦਿੱਤੀ ਸੀਗੀ ਕਿ ਉਹਦੇ ਪਿੱਛੇ ਜਿਹੜਾ ਕਾਰਨ ਕੀ ਹੈ। ਸੋ ਇਹ ਸਾਰੀਆਂ ਸਫਾਈਆਂ ਦੇਣ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਕੋਈ ਇਹਨਾਂ ਮਨਿਸਟਰੀਆਂ ਦਾ ਕੋਈ ਪ੍ਰਵਕਤਾ ਬਣ ਕੇ ਤੁਹਾਡੇ ਨਾਲ ਰੂਬਰੂ ਹੋਇਆ, ਬਲਕਿ ਤੁਸੀਂ ਸਭ ਲੋਕ ਜਾਣਦੇ ਹੋ ਜਿੱਥੇ ਜੋ ਮੈਨੂੰ ਗਲਤ ਲੱਗੇ ਉਹਨੂੰ ਮੈਂ ਗਲਤ ਕਹਿੰਦਾ, ਜਿੱਥੇ ਜੋ ਸਹੀ ਲੱਗੇ ਉਹਨੂੰ ਮੈਂ ਸਹੀ ਕਹਿੰਦਾ। ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਹੈ ਬਿਲਕੁਲ ਗਲਤ ਤਰੀਕੇ ਨਾਲ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਉਨੀ ਕੁ ਚੀਜ਼ ਨੂੰ ਚੁੱਕ ਕੇ ਪੇਸ਼ ਕੀਤਾ ਗਿਆ ਹੈ ਔਰ ਅਗਰ ਤੁਸੀਂ ਉਹ ਸਾਰੀ ਵੀਡੀਓ ਦੇਖੋ ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਉਹ ਇੱਕ ਰਿਹਰਸਲ ਹੋ ਰਹੀ ਸੀਗੀ। ਔਰ ਰਿਹਰਸਲ ਇਹ ਨਹੀਂ ਵੀ ਜਿੱਦਾਂ ਸੰਡੇ ਦੀਆਂ ਜਿਹੜੀਆਂ ਬਾਤਾਂ ਹੁੰਦੀਆਂ ਉਹਨਾਂ ਵਿੱਚ ਕਿਸੇ ਨੂੰ ਡਿੱਗਣਾ ਉੱਠਣਾ ਸਿਖਾਇਆ ਜਾ ਰਿਹਾ, ਬਲਕਿ ਉਹ ਸਿਰਫ ਔਰ ਸਿਰਫ ਜਿਹੜਾ ਪ੍ਰੋਗਰਾਮ ਉਹ ਸਾਲ ਦੇ ਐਂਡ ਦੇ ਵਿੱਚ ਕਰਦੇ ਸਵਰਗ ਨਰਕ ਨੂੰ ਫਰਮਾਇਆ ਜਾਂਦਾ ਉਹਨੂੰ ਦਿਖਾਉਣ ਦੇ ਲਈ ਉਹ ਰਿਹਰਸਲ ਹੋ ਰਹੀ ਸੀਗੀ। ਸੋ ਰੱਬ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ, ਇਹੋ ਜਿਹੀਆਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ। ਐਵੇਂ ਕਿਸੇ ਨੂੰ ਬਦਨਾਮ ਕਰਨਾ ਜਿਹੜਾ ਉਹ ਵੀ ਬਾਈਬਲ ਦੇ ਅਨੁਸਾਰ ਨਹੀਂ ਕਿਉਂਕਿ ਲਿਖਿਆ ਹਾਏ ਉਹਦੇ ਉੱਤੇ ਜਿਹੜਾ ਸੱਚੇ ਨੂੰ ਝੂਠਾ ਅਤੇ ਝੂਠੇ ਨੂੰ ਸੱਚਾ ਕਵੇ। ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰੇ ਰਹਿਣਾ ਚਾਹੀਦਾ ਹੈ। ਰੱਬ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ ਜੀ। ਸਾਰਿਆਂ ਨੂੰ ਜੈ ਮਸੀਹ ਕੀ।